जितनी वाणी रची है तेजी के रची है, मोह को दास तवन का जान, या में भेद न रंज पचान। जंग जितिया नारी दास का देती, कृपा काल तेरी वही देती। अरूप है अनूप है अजो है अबो है, चांदी चाल है प्यारी सास समेत। जिन्हें चाल नाल पढ़ोगे ना छान बड़ा आनंद आएगा, बन पढ़ने ही अपना आनंद है। अरूप है अनूप है अजू है अभू है, अलेख है अभेख है, अनाम है अकाम है, अधे है अभे है, अजीत है अभीत है, त्रिमान है निधान है, त्रिवर्ग है असर्ग है। अरूप है, तेरा कोई विशेष रूप नहीं है वाहिगुरु। अनूप, तू यूनिक है, तेने सानू भी यूनिक ही रचिया है। अजू है, तेन हिलाया नहीं जा सकता, तू पर्वत था अटल है। अभू है, तू जन्म रहत है। अलेख है अभेख है, यू कैन नॉट बी डिपिक्टेड इन वर्ड्स, तेन शब्द में तेरा लेखा नहीं हो सकता। अभेख है, तेरा कोई विशेष पेश नहीं है। अनाम है अकाम है, तेरा कोई विशेष नाम नहीं है। अकाम है, तेन कोई कामना पो नहीं सकती, तेन कोई डिजायर नहीं है। अधे है अभे है, अजीत है अभीत है। अधे, तू ध्यान आना, पर तेन पूरी तरह त्याया नहीं जा सकता। प्यार ना लाख सतना बाणी चांदी पंक्ति, ध्याय ध्याय भक्ति सुख पाए। सुख मिलता वे त्यान, पर अगे भी गुरुदेव बख्शिश कर दी जब जी साहब विच, साला ही साला एती सुत ना पाईया, नदियां अते वाह पवे समुद्र नह जाने। उहदे विच लीनता आ जांदी, सिमर सिमर के ना उहदे विच एकता मिल जांदी है, लीनता आ जांदी, उहदा था नहीं पाया जा सकता। गुरुदेव कहिंदे अधे है अभे है, भय रहत है परमात्मा, अजीत है अभीत है, परमात्मा नूं जितिया नहीं जा सकता, अभीत है भय रहत। त्रिमान है निधान है, त्रिवर्ग है असर्ग है, उस सारी खजानियां दा स्वामी है, निधान है त्रिवर्ग है, तीनों गुणों दे जिने बनान दा, सजना दा, मिटान दा, परम पोखन दा। असर्ग है, पर उन्हों कोई नहीं रच सकदा। अनिल है अनाद है अजय है अजात है, ये वाहिगुरु तो परम पवित्रता है। अनिल क्या ना, आद अनिल अनाद अनाहत जुग जुग एक, इससे परमात्मा के गुण नहीं। वो अनाहत है, उसका विनाश नहीं हो सकता। वो नील है, परम पवित्रता है। वो अनाद है, उसका कोई आद नहीं, उसकी कोई बिगनिंग नहीं है, सदा एक रस है परमात्मा। अनील है, परम पवित्रता है परमात्मा। अनाद है, तेरी कोई बिगनिंग नहीं है, जिदी कोई शुरुआत होगी उसका अंत ही होगा। बाणी का अटल वचन है, जो उपजो सो बिनस। अनील है अनाद है अजय है, तेन जितया नहीं जा सकता। आजाद है, परम स्वतंत्रता है, तो किसी का अधीन नहीं है। अजन्म है अवर्ण है अभूत है अभर्ण है, हे वाहिगुरु तेरा जन्म नहीं होता, तेरे ते कोई रंग नहीं चढ़ता। अवर्ण है अभूत है, तेरा स्वरूप पांच तत्वों का नहीं है, जिवें असीं पांच तत्वों के बने हैं, परमात्मा तो तत्वों तो रहत है। अभर्ण है, इत्थे हुण देखो अभर्ण बिना रंग दे, अभर्ण पप्पा आ गया, अभर्ण जिवें भर्ण कहिंदे भरण पोखण, प्रित पालना करनी, पातशाह तू किसी का मुथाज नहीं, तेरी को प्रतपालना करे। अभर्ण है अगंज है अभंज है अजूज है अजंज है, हे वाहिगुरु तेन को ओवरटेक नहीं कर सकता, को ओवररूल नहीं कर सकता, नोबडी कैन सरपास यू। अगंज है, तेन को जीत नहीं सकता। अभंज है, तेरा को विनाश नहीं कर सकता। अजूज है, तेरे ना कोई लड़ भी नहीं सकता। अजंज है,
ਤੂੰ ਕਿਸੇ ਝਗੜੇ ਵਿੱਚ ਵਿਵਾਦ 'ਚ ਨਹੀਂ ਹੈ। ਅਮੀਕ ਹੈ, ਅਮੀਕ ਪਾਸ ਦਾ ਸ਼ਬਦ ਹੈ, ਭਾਵ ਬਹੁਤ ਗਹਿਰਾ ਹੈ। ਤੂੰ ਰਫੀਕ ਹੈ, ਰਫੀਕ ਕਹਿੰਦੇ ਨੇ ਮਿੱਤਰ, ਪਰਮ ਮਿੱਤਰ ਹੈ ਸਤਿਗੁਰ ਸਾਹਿਬ। ਮਿੱਤਰ ਕੈਸਾ ਹੈ ਪੁੱਛੀਏ ਬਾਣੀ ਵਿੱਚੋਂ ਪੰਜਵੇਂ ਨਾਨਕ ਨੂੰ ਗੁਰਦੇਵ ਕੀ ਕਿਰਪਾ ਕਰਦੇ ਨੇ। ਆਦਿ ਪੜੋ ਪਿਆਰ ਨਾਲ, ਆਦਿ ਅੰਤ ਪ੍ਰਭ ਸਦਾ ਸਹਾਈ ਧਨ ਹਮਾਰਾ। ਦੇਖੋ ਮਿੱਤਰ ਅਸੀਂ ਵੀ ਬਣਾਇਆ, ਮਿੱਤਰ ਗੁਰੂ ਨੇ ਬਣਾਇਆ, ਤੇ ਗੁਰੂ ਕੈਸਾ ਮਿੱਤਰ ਬਣਾ ਰਿਹਾ ਹੈ, ਬਾਦਸ਼ਾਹ ਸ਼ਾਹ ਤਾਂ ਦਿੰਦੇ ਨੇ। ਸੋ ਸਾਜਨ ਮੇਰਾ ਮਨ ਚਾਹੇ ਆਦਿ ਮਦ ਜੋ ਅੰਤ ਨਿਭਾਏ। ਇਹ ਸਾਡੇ ਮਿੱਤਰ ਕੈਸੇ ਨੇ, ਥੋੜ੍ਹਾ ਜਿਹਾ ਵੀ ਕਸ਼ਟ ਆਇਆ ਛੋੜ ਕੇ ਚਲੇ। ਸੰਗ ਸਖਾ ਸਭ ਤਜ ਗਏ, ਕੋ ਨਾ ਨਿਭਿਓ ਸਾਥ, ਕੋ ਨਾਨਕ ਏ ਵਿਪਤ ਮੇ ਟੇਕ ਏਕ। ਉਹ ਐਸਾ ਮਿੱਤਰ ਹੈ, ਗੁਰਦੇਵ ਕਹਿੰਦੇ ਔਖੀ ਘੜੀ ਨਾ ਦੇਖਣ ਦੇ। ਇੱਕ ਤੇ ਪਾਠ ਸ਼ੁੱਧ ਕਰਿਆ ਕਰੋ, ਸ਼ਬਦ ਹੈ ਔਖੀ ਘੜੀ ਨਾ ਦੇਖਣ ਦੇਈ, ਦੇਈ ਨਹੀਂ ਹੈ, ਦੇਈ ਹੋਏਗਾ ਤੇ ਅਸੀਂ ਅਰਦਾਸ ਕਰ ਰਹੇ ਹਾਂ ਵਾਹਿਗੁਰੂ ਸਾਨੂੰ ਔਖਾ ਸਮਾਂ ਨਾ ਦੇਖਣ ਦੇਈ। ਪਰ ਗੁਰਦੇਵ ਵੀ ਕੀ ਬਚਨ ਕਹਿ ਰਹੇ ਨੇ, ਕਹਿੰਦੇ ਨੇ ਔਖੀ ਘੜੀ ਨਾ ਦੇਖਣ ਦੇਈ, ਉਹ ਦੇਖਣ ਦਿੰਦਾ ਹੀ ਨਹੀਂ ਹੈ। ਕਿਉਂ? ਉਹਦਾ ਬਿਰਧ ਹੈ, ਆਪਣਾ ਬਿਰਧ ਸੰਭਾਲੇ। ਬਿਰਧ ਕਹਿੰਦੇ ਨੇ ਨਿੱਜ ਸੁਭਾਅ, ਉਹਦਾ ਸੁਭਾਅ ਹੀ ਹੈ, ਉਹ ਕਿਸੇ ਨੂੰ ਔਖਾ ਸਮਾਂ ਦੇਖਣ ਹੀ ਨਹੀਂ ਦਿੰਦਾ। ਪਰ ਕਿਹਨੂੰ ਨਹੀਂ ਦੇਖਣ ਦਿੰਦਾ? ਹੱਥ ਦੇ ਰਾਖੇ ਆਪਣੇ ਕੋ, ਜਿਹੜਾ ਉਹਦਾ ਹੋ ਜਾਂਦਾ ਸਾਸ ਸਾਸ ਪ੍ਰਤਪਾਲੇ, ਫਿਰ ਉਹ ਦਮ ਦਮ ਸੰਭਾਲਦਾ, ਜੇ ਹਰ ਸਵਾਸ ਹੀ ਸੰਭਾਲਦਾ। ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਧ ਸੰਭਾਲੇ, ਹੱਥ ਦੇ ਰਾਖੇ ਆਪਣੇ ਕੋ, ਸਾਸ ਸਾਸ ਪ੍ਰਤਪਾਲੇ। ਪੜੋ ਪਿਆਰ ਨਾਲ, ਪ੍ਰਭ ਸਿਉਂ ਲਾਗ ਰਹੋ ਮੇਰਾ ਜੀਤ, ਆਦਿ ਅੰਤ ਪ੍ਰਭ ਸਦਾ ਸਹਾਈ ਧਨ ਹਮਾਰਾ। ਪਾਤਸ਼ਾਹ ਕਹਿੰਦਾ ਮੇਰਾ ਮਿੱਤਰ ਧਨ ਹੈ, ਮੈਨੂੰ ਔਖਾ ਸਮਾਂ ਦੇਖਣ ਹੀ ਨਹੀਂ ਦਿੰਦਾ। ਇਹ ਸਾਡੇ ਮਿੱਤਰ, ਪੜੋ ਬਾਣੀ ਵਿੱਚ ਇਸ਼ਾਰਾ, ਪਰਮਾਤਮਾ ਨਾ ਕਰੇ ਕਿਸੇ ਅੱਗੇ ਹੱਥ ਅੱਡਣਾ ਹੋਵੇ, ਕਦੀ ਹੱਥ ਨਾ ਅੱਡਣਾ ਹੋਵੇ। ਗੁਰੂ ਨਾਨਕ ਕੋਈ ਇਹੋ ਜਿਹਾ ਔਖਾ ਸਮਾਂ ਦਿਖਾਇਆ ਹੀ ਨਾ, ਦੁਸ਼ਮਣ ਵੀ ਹੱਥ ਨਾ ਅੱਡਣਾ ਹੋਵੇ। ਤਾਂ ਵਿਚਾਰੋ ਬਾਣੀ ਦੱਸਦੀ, ਪੜੋ ਪਿਆਰ ਨਾਲ, ਜਾ ਕੋ ਮੁਸ਼ਕਿਲ ਅਤ ਬਣੇ, ਢੋਈ ਕੋਈ ਨਾ ਦੇ। ਲਾਗੂ ਹੋਏ ਦੁਸ਼ਮਣਾ, ਸਾਕ ਵੀ ਭੱਜ ਖਲੇ, ਸਭੋ ਭੱਜੇ ਆਸਰਾ ਚੁੱਕੇ, ਸਭ ਅਸਰਾਓ, ਜਿਤ ਆਵੇ ਉਸ ਪਾਰ ਬ੍ਰਹਮ, ਲਗੇ ਨਾ ਤੱਤੀ ਵਾਹੋ। ਸਾਹਿਬ ਨੀ ਮਾਨਿਆ ਕਾ ਮਾਨ, ਆਏ ਨਾ ਜਾਏ ਥਿਰ ਸਦਾ, ਗੁਰ ਸ਼ਬਦੀ ਸਚ ਜਾ। ਉੱਥੇ ਨੀ ਮਾਨਿਆ ਦਾ ਮਾਨ ਹੈ, ਨੀ ਤਾਨਿਆਂ ਦਾ ਤਾਨ ਹੈ, ਨੀ ਓਟਿਆਂ ਦੀ ਓਟ ਹੈ, ਨੀ ਆਸਰਾਂ ਦਾ ਆਸਰਾ, ਨੀ ਗੱਤਿਆਂ ਕੀ ਗੱਤ, ਨੀ ਪੱਤਿਆਂ ਕੀ ਪੱਤ, ਨੀ ਦੇਰਿਆਂ ਕੀ ਦੇਰ, ਬਖਸ਼ਿੰਦ ਵਾਹਿਗੁਰੂ ਹੈ। ਔਖੀ ਘੜੀ ਨਾ ਦੇਖਣ ਦੇਈ, ਦੇਖਣ ਨਹੀਂ ਦਿੰਦਾ। ਤੇ ਜੇ ਸੰਸਾਰ ਵੱਲ ਦੇਖੀਏ, ਜ਼ਰਾ ਮੁਸ਼ਕਿਲ ਸਮਾਂ ਆ ਜਾਏ, ਜਿਹੜੇ ਮਿੱਤਰ ਬਣੇ ਬੈਠੇ ਸਨ ਉਹ ਦੁਸ਼ਮਣ ਬਣ ਜਾਂਦੇ ਨੇ। ਪਿਆਰ ਨਾਲ ਆਖੋ ਸਤ ਨਾਮ, ਕਿਉਂਕਿ ਮਿੱਤਰ ਦਿਖਾਵੇ ਦੇ ਨੇ, ਤਮਾਸ਼ਾ ਦੇਖਦੇ ਸਨ। ਜੇ ਤੇਰੀ ਚੜ੍ਹਦੀ ਕਲਾ ਤਾਂ ਵੀ ਖੁਸ਼ੀਆਂ ਮਨਾਉਣਗੇ, ਤਾੜੀਆਂ ਮਾਰਨਗੇ, ਉੱਤੇ ਉੱਤੇ ਤਾੜੀਆਂ ਮਾਰਨਗੇ, ਅੰਦਰੋਂ ਦੁੱਖ ਮਨਾਉਣਗੇ। ਵਿਦਵਾਨ ਕਹਿੰਦੇ ਨੇ ਸੰਸਾਰ ਆਪਣੇ ਦੁੱਖ ਤੋਂ ਇੰਨਾ ਦੁਖੀ ਨਹੀਂ ਜਿੰਨਾ ਦੂਜੇ ਦੇ ਸੁੱਖ ਨੂੰ ਦੇਖ ਕੇ ਦੁਖੀ, ਅੰਦਰੋਂ ਜਲ ਰਹੇ। ਪਰ ਜਦੋਂ ਸਮਾਂ ਔਖਾ ਆ ਗਿਆ, ਲਾਗੂ ਹੋਏ ਦੁਸ਼ਮਣ, ਉਹਨਾਂ ਦੁਸ਼ਮਣ ਲਾਗੂ ਹੋ ਗਏ ਜੋ ਮਿੱਤਰ ਰੂਪ ਵਿੱਚ ਬੈਠੇ ਸਨ। ਸਾਗ ਦੇ ਭੱਜ ਕਲੇ, ਰਿਸ਼ਤੇਦਾਰ ਦੌੜ ਗਏ, ਸਭ ਭੱਜੇ ਆਸਰਾ ਚੁੱਕੇ, ਸਭ ਅਸਰਾਓ, ਜਿਹੜੇ ਜਿਹੜੇ ਤੂੰ ਸਹਾਰੇ ਬਣਾਏ ਸਨ ਸਭ ਖਤਮ ਹੋ ਗਏ। ਪਾਤਸ਼ਾਹ ਕਹਿੰਦੇ ਇਸ ਮੌਕੇ ਵੀ ਤੈਨੂੰ ਵਾਹਿਗੁਰੂ ਯਾਦ ਆ ਜਾਏ, ਚਿਤ ਆਵੇ ਉਸ ਪਾਰ ਬ੍ਰਹਮ, ਲਗੇ ਨਾ ਤੱਤੀ ਵਾਹ ਵੀ ਨਾ ਲੱਗੇ।
ਕੋਈ ਲੱਗਣ ਦਿੰਦਾ ਹੀ ਨਹੀਂ। ਉਹ ਨਿਮਾਣਿਆਂ ਦਾ ਮਾਨ ਹੈ, ਆਏ ਨਾ ਜਾਏ ਉਹ ਤਾਂ ਸਦਾ ਤੇਰੇ ਨਾਲ ਹੈ, ਤੂੰ ਉਹਦੀ ਬਾਣੀ ਪੜ੍ਹ, ਤੂੰ ਉਹਦੀ ਬਾਣੀ ਪੜ੍ਹੀ। ਮਹਾਂਪੁਰਸ਼ ਕਹਿੰਦੇ ਨੇ ਉਹ ਤੇ ਸਦਾ ਕਿਰਪਾ ਕਰ ਰਿਹਾ, ਪਰ ਤੂੰ ਹੀ ਆਪਣੇ ਦਰਵਾਜ਼ੇ ਬੰਦ ਕੀਤੇ ਹੋਏ ਨੇ, ਤੂੰ ਹੀ ਪੜਦੇ ਕੀਤੇ ਨੇ, ਤੁਹਾਡੀ ਕਿਰਪਾ ਬਰਸਣ ਹੀ ਨਹੀਂ ਦਿੰਦਾ, ਤੂੰ ਹੰਕਾਰ ਲੈ ਕੇ ਬੈਠਾ, ਮੈਂ ਕੀਤਾ ਮੈਂ ਕੀਤਾ ਮੈਂ ਕੀਤਾ। ਸ਼ੁਕਰਾਨੇ ਦੇ ਤਾਂ ਬੜੇ ਤਰੀਕੇ ਨੇ ਪਿਆਰੀ ਸਾਧ ਸੰਗਤ, ਬੜੇ ਤਰੀਕੇ ਨੇ ਸ਼ੁਕਰਾਨੇ ਦੇ, ਜੇ ਜੁੜ ਜਾਈਏ ਥਾਲੀ ਅੱਗੇ ਰਾਈ ਵੀ ਰੋਟੀ ਦੀ ਸਾਡੀ ਅਕਲ ਨਾਲ ਆਈਏ। ਚਲੋ ਪੈਸਾ ਮਿਹਨਤ ਕਰਕੇ ਕਮਾਇਆ, ਪਰ ਮਿਹਨਤ ਕਰਨ ਦੀ ਸ਼ਕਤੀ ਕਿਹਨੇ ਦਿੱਤੀ? ਬਾਣੀ ਤੇ ਪੜ੍ਹਦੇ ਹੋ, ਇਸਕਾ ਬਲ ਨਾਹੀ ਇਸ ਹੱਥ। ਅਧਰੰਗ ਦਾ ਮਰੀਜ਼ ਹੁੰਦਾ ਉਹਦਾ ਕੀ ਚਲਾ ਜਾਂਦਾ? ਹੱਥ ਤੇ ਨਾਲ ਹੀ ਰਹਿੰਦੇ ਨੇ, ਉਹਦੀ ਚੋਂ ਸਤਹ ਖਿੱਚ ਲੈਂਦਾ, ਬਸ ਆਪਣੀ ਸ਼ਕਤੀ ਲੈ ਲੈਂਦਾ, ਉਹ ਹੱਥ ਕਿਸੇ ਕੰਮ ਦੇ ਨਹੀਂ, ਕਿਉਂਕਿ ਹੱਥ ਹੀ ਸ਼ਕਤੀ ਉਸੇ ਦੀ ਹੈ। ਜੇ ਰੋਟੀ ਥਾਲੀ ਅੱਗੇ ਆਈਏ ਤੇ ਕਹਿ ਦੇ ਵਾਹਿਗੁਰੂ ਤੇਰਾ ਸ਼ੁਕਰ, ਤੇਰੀ ਸਦਕਾ ਕਿਰਪਾ ਸਦਕਾ ਮੈਂ ਅੰਨ ਛੱਕ ਰਿਹਾ, ਇਹ ਵਾਹਿਗੁਰੂ ਵਸਤਰ ਤੇਰੀ ਕਿਰਪਾ, ਜੀਓ ਪਾਏ ਪਿੰਡ ਜਿਨ ਸਾਜਿਆ ਦਿੱਤਾ ਪਹਿਨਣ ਖਾਨ। ਸ਼ੁਕਰਾਨੇ ਤਾਂ ਬੜੇ ਤਰੀਕੇ ਨੇ ਪਿਆਰੀ ਸਾਧ ਸਿੰਘ, ਤੇ ਕਿਰਪਾ ਬਰਸ ਰਹੀ ਹੈ, ਬਸ ਇਹ ਕਿਰਪਾ ਤੋਂ ਟੁੱਟੇ ਹੋਏ। ਮੈਂ ਅੱਗੇ ਬੇਨਤੀ ਕੀਤੀ ਸੀ ਦਸਵੰਧ ਤੁਸੀਂ ਗੁਰੂ ਦੇ ਅਹਿਸਾਨ ਹੀ ਜੇ ਕਰਦੇ, ਕਦੀ ਵੀ ਇਹ ਭੁੱਲ ਨਾ ਕਰਿਆ ਕਰੋ, ਪਰਮੇਸ਼ਵਰ ਨੇ ਦਿੱਤਾ ਉਸਦੀ ਦਾਤ ਦਾ ਸ਼ੁਕਰਾਨਾ, ਉਹਦਾ ਦਸਵੰਧ ਉਹਦੇ ਘਰ ਪਹੁੰਚਾ ਲਿਆ ਕਰੋ, ਜਿਸ ਰੂਪ ਵਿੱਚ ਪਹੁੰਚਾਉਣਾ ਚਾਹੋ। ਬੈਸਟ ਹੁੰਦਾ ਜੇ ਗੁਰੂ ਦੇ ਮਾਰਫਤ ਹੀ ਗੁਰੂ ਦਾ ਖਰਚ ਹੋਵੇ, ਜੇ ਸੰਸਾਰ ਵਿੱਚ ਆਪੇ ਖਰਚ ਹੋ ਗਿਆ ਨਾ ਹੰਕਾਰ ਆ ਜਾਏਗਾ ਕਿ ਮੈਂ ਲੈ ਰਿਹਾ। ਮੰਨ ਲਓ ਕਿਸੇ ਦੀ ਮਦਦ ਕੀਤੀ, ਤੁਹਾਡੇ ਅੰਦਰ ਆਉਣ ਮੈਂ ਮਦਦ ਕਰਨ ਵਾਲਾ, ਅਤੇ ਜੇ ਗੁਰਦੁਆਰੇ ਆ ਕੇ ਗੋਲਕ ਵਿੱਚ ਪਾ ਦਿੱਤਾ ਤਾਂ ਜ਼ਿਆਦਾ ਗੱਲ, ਤਾਂ ਗੁਰਦੁਆਰੇ ਵਾਲਿਆਂ ਨੂੰ ਕਹਿ ਦਿਓ ਭਾਈ ਸਾਡਾ ਮਨ ਹੈ $500 ਉਹ ਫਲਾਣੀ ਜਗ੍ਹਾ 'ਤੇ ਦੇਣੇ ਨੇ, ਆਪ ਦੀ ਕਿਰਪਾ ਕਰੋ ਗੁਰੂ ਦੇ ਖਜ਼ਾਨੇ ਵਿੱਚੋਂ $500 ਉੱਥੇ ਭੇਜ ਦਿਓ, ਮੈਂ ਇੱਥੇ $1,000 ਜਮ੍ਹਾਂ ਕਰਾ ਰਿਹਾ। ਗੁਰੂ ਦੀ ਦਾਤ ਹੈ, ਦਸਵੰਧ ਗੁਰੂ ਦੀ ਦਾਤ ਹੈ, ਉਹਦਾ ਹਿੱਸਾ ਹੈ, ਉਹਨੇ ਦੇਣਾ ਹੈ। ਇੱਕ ਵਾਰੀ ਦੇ ਕੇ ਦੇਖੋ ਤਾਂ ਸਹੀ ਗੁਰੂ ਕਿੰਨੀਆਂ ਬਰਕਤਾਂ ਕਰਦਾ ਹੈ। ਜਿਸ ਕੀ ਵਸਤ ਜਿਸ ਆਗੇ ਰਾਖੇ ਪ੍ਰਭ ਕੀ ਆਗਿਆ ਮਾਨੇ ਮਾਥੇ ਉਸ ਤੇ ਚੌਗਨ ਕਰੇ ਨਿਹਾਲ ਨਾਨਕ ਸਾਹਿਬ। ਕੇਵਲ ਮਾਇਆ ਦਾ ਦਸਵੰਧ ਨਹੀਂ, ਆਪਣੇ ਸਵਾਸਾਂ ਦਾ ਦਸਵੰਧ ਵੀ ਨਿਤਨੇਮ ਵੀ ਕਰਨਾ, ਹੱਥਾਂ ਪੈਰਾਂ ਦੁਆਰਾ ਵੀ ਸੇਵਾ ਕਰਨੀ, ਪਿਆਰ ਨਾਲ ਆਖੋ ਸਤਿਗੁਰੂ। ਬਹੁਤ ਰੀ ਉਹਦੀ ਸ਼ੁਕਰਾਨਾ ਕਰਨ ਦੇ ਬੜੇ ਰਸਤੇ ਨੇ। ਗੁਰਦੇਵ ਬਖਸ਼ਿਸ਼ ਕਰ ਰਹੇ ਹਨ, ਰਫੀਕ ਹੈ ਉਹ, ਪਰਮ ਮਿੱਤਰ ਹੈ ਸਾਡਾ, ਅਧੰਧ ਹੈ ਅਵੰਧ ਹੈ। ਅੱਗੇ ਕਿਹਾ ਸੀ ਨਮੋ ਸਰਬ ਧੰਦੇ, ਹੁਣ ਕਹਿ ਰਹੇ ਨੇ ਅਧੰਧ ਹੈ, ਉਹ ਕਿਸੇ ਧੰਦੇ 'ਚ ਨਹੀਂ ਹੈ। ਪਿਆਰ ਨਾਲ ਆਖੋ ਸਤਨਾਮ, ਉਹ ਕਰਤਾ ਹੋ ਕੇ ਵੀ ਕਰਤਾ ਹੈ। ਅਬੰਧ ਹੈ, ਕਿਸੇ ਬੰਧਨ 'ਚ ਨਹੀਂ ਹੈ, ਨਿਰਬੂਜ ਹੈ, ਅਸੂਝ ਹੈ, ਉਹ ਸਾਡੀ ਸਮਝ ਤੋਂ ਪਰੇ ਹੈ, ਅਸੂਝ ਹੈ ਸਾਡੀ ਸੂਝ ਤੋਂ ਪਰੇ ਹੈ, ਅਕਾਲ ਹੈ ਅਜਾਲ ਹੈ ਉਹ ਸਮੇਂ ਤੋਂ ਪਰੇ ਹੈ, ਮਾਇਆ ਦੇ ਜਾਲ ਵਿੱਚ ਨਹੀਂ ਹੈ, ਮਾਇਆ ਦੇ ਜਾਲ ਤੋਂ ਪਰੇ ਹੈ। ਅੱਲਾਹ ਹੈ, ਅਜਾਹ ਹੈ, ਅਨੰਤ ਹੈ, ਮਹੰਤ ਹੈ ਅੱਲਾਹ। ਸਾਡੇ ਮੁਸਲਿਮ ਵੀਰ ਉਸਨੂੰ ਅੱਲਾਹ ਕਹਿ ਕੇ ਯਾਦ ਕਰਦੇ ਨੇ, ਭਾਵ ਜੋ ਲੱਭਿਆ ਨਹੀਂ ਜਾ ਸਕਦਾ, ਅਜਾਹ। ਵਿਦਵਾਨ ਜਿਨ੍ਹਾਂ ਨੇ ਇਹਦਾ ਅਰਥ ਤੇਰਾ ਕੋਈ ਟਿਕਾਣਾ ਨਹੀਂ ਕੀਤਾ ਹੈ, ਪਰ ਅਜਾਹ ਜਿਹੜਾ ਸ਼ਬਦ ਹੈ ਅਰਬੀ ਦਾ ਸ਼ਬਦ ਹੈ, ਇਸਦਾ ਅਰਥ ਹੈ ਤੇਰਾ ਕੋਈ ਪਰਦਾ ਨਹੀਂ, ਤੂੰ ਲੱਭਿਆ ਨਹੀਂ ਜਾ ਸਕਦਾ,
ਰਹਿ ਨਹੀਂ ਕਿਸੇ ਪਰਦੇ 'ਚ ਬੈਠਾ, ਉਹ ਤਾਂ ਸਾਜਰ ਹਜ਼ੂਰ ਹੈ, ਇਜਾਹਰ ਜ਼ਹੂਰ ਹੈ। ਕੋਈ ਬੋਲੇ ਨੇਰਵਾ, ਕੋਈ ਬੋਲੇ ਦੂਰ, ਜਰਕੀ ਮਾਛਰੀ ਚਰੇ ਫਿਰੀ। ਅਤੇ ਭਗਤ ਰਵਿਦਾਸ ਜੀ ਨੂੰ ਪੁੱਛੋ, ਕਹਿੰਦੇ ਨੇ ਕਹਿ ਰਵਿਦਾਸ ਹਾਥ ਪੈ ਨੇੜੇ, ਉਹਦੇ ਹੱਥ ਤੋਂ ਵੀ ਨੇੜੇ, ਆਪਣਾ ਹੱਥ ਦੂਰ ਹੈ, ਪਰਮਾਤਮਾ ਉਸ ਤੋਂ ਵੀ ਨੇੜੇ। ਅਨੁਭਵ ਪ੍ਰਕਾਸ਼, ਅਨੁਭਵ ਹੋ ਗਿਆ ਪਰਮਾਤਮਾ ਹੱਥ ਤੋਂ ਵੀ ਨੇੜੇ। ਭਗਤ ਰਵਿਦਾਸ ਜੀ ਨੂੰ ਅਨੁਭਵ ਹੋਇਆ, ਕਹਿੰਦੇ ਕਹਿ ਰਵਿਦਾਸ ਹਾਥ ਪੈ ਨੇੜੇ, ਸਹਿਜੇ ਹੋਏ ਸੋਈ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ, ਅਨਲ ਅਗਮ ਜੈਸੇ ਲਹਿਰ ਮੈਂ ਉਹ ਦਦ, ਜਲ ਕੇਵਲ ਜਲ ਮਾਹੀ। ਮਾਧਵੀ ਕਿਆ ਕਹੀਏ, ਭ੍ਰਮ ਐਸਾ ਜੈਸਾ ਮਾਨੀ ਹੋਏ ਨਾ ਤੈਸਾ। ਲੰਬਾ ਸ਼ਬਦ ਹੈ ਵਿਆਖਿਆ, ਵੀ ਸਮਾਂ ਲੱਗੇਗਾ, ਕਥਾ ਵਿੱਚ ਆ ਜਾਣਗੀ ਵਿਆਖਿਆ ਸਾਰੀ ਆ ਜਾਏਗੀ। ਪਰ ਇਸ਼ਾਰਾ ਕੀ ਦੇ ਰਹੇ ਨੇ, ਜਦ ਤੱਕ ਹੰਕਾਰ ਹੈ ਪਰਮਾਤਮਾ ਬਹੁਤ ਦੂਰ ਹੈ, ਜਦੋਂ ਹੰਕਾਰ ਡਿੱਗਾ ਪਰਮਾਤਮਾ ਦੇ ਹੱਥ ਵੀ ਨੇੜੇ ਹੈ। ਪਿਆਰ ਨਾਲ ਆਖੋ ਸਤਨਾਮ। ਇਸ ਲਈ ਗੁਰਦੇਵ ਕਹਿ ਰਹੇ ਨੇ ਅੱਲਾਹ ਹੈ, ਲੱਭਿਆ ਨਹੀਂ ਜਾ ਸਕਦਾ, ਪਰ ਮਤ ਸਮਝੋ ਕਿਸੇ ਪਰਦੇ ਵਿੱਚ ਹੈ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੇ ਇਹਦਾ ਅਰਥ ਕੀਤਾ, ਅਜਾਹ ਹੈ, ਇਹ ਪਰਦਾ ਹੈ, ਪਰਦੇ 'ਚ ਨਹੀਂ ਹੈ। ਬਸ ਅਰਬੀ ਦਾ ਸ਼ਬਦ ਹੈ ਅਜਾਹ, ਬਹੁਤ ਖੋਜ ਵਿਦਵਾਨਾਂ ਨੇ ਕੀਤੀ, ਬੜਾ ਮਜ਼ਾ ਆਉਂਦਾ ਹੈ ਵੱਖ ਵੱਖ ਵਿਦਵਾਨਾਂ ਦੇ ਅਰਥ ਪੜ੍ਹ ਕੇ, ਬੜਾ ਆਨੰਦ ਆ। ਕਿਤਨੀ ਖੋਜ ਕੀਤੀ ਹੈ ਮਹਾਂਪੁਰਸ਼ਾਂ ਨੇ, ਭਾਈ ਸਾਹਿਬ ਭਾਈ ਵੀਰ ਸਿੰਘ ਜੀ ਕਹਿੰਦੇ ਅਜਾਹ ਅਰਬੀ ਦਾ ਸ਼ਬਦ ਹੈ, ਕੋਈ ਪਰਦੇ 'ਚ ਨਹੀਂ ਹੈ ਪਰਮਾਤਮਾ, ਕੋਈ ਪਰਦਾ ਪਾਉਣਾ ਪਏਗਾ, ਛੁਪਿਆ ਹੋਇਆ, ਛੁਪਿਆ ਨਹੀਂ ਹੈ, ਲੱਭਦਾ ਨਹੀਂ ਹੈ, ਕੋਈ ਸਾਡੀ ਸਮਰੱਥ ਨਹੀਂ। ਅੱਲਾਹ ਹੈ, ਅਜਾਹ ਹੈ, ਅਨੰਤ ਹੈ, ਮਹੰਤ ਹੈ। ਵਾਹਿਗੁਰੂ ਤੂੰ ਅਨੰਤ ਹੈ ਅਤੇ ਮਹੰਤ ਸਭ ਤੋਂ ਵੱਡਾ ਤੂੰ ਹੈ, ਅਲੀਕ ਹੈ, ਨਿਸਰੀਕ ਹੈ, ਨਿਰਲੰਬ ਹੈ, ਅਸੰਭ ਹੈ। ਅਲੀਕ ਭਾਵ ਕਿਸੇ ਹੱਦ ਬੰਨੇ 'ਚ ਨਹੀਂ, ਤੇਰਾ ਕੋਈ ਹੱਦ ਬੰਨਾ ਨਹੀਂ ਹੈ। ਇਨਫੀਨਾਈਟ, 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 ਅਲੀਕ ਹੈ, ਨਿਸਰੀਕ ਹੈ। ਅਤੇ ਗੁਰੂ ਨਾਨਕ ਨੇ ਤਾਂ ਆਪਣੀ ਮਜਬੂਰੀ ਦਿਖਾਈ ਹੈ, ਜਪਜੀ ਸਾਹਿਬ ਵਿੱਚ ਕਹਿੰਦੇ ਨੇ ਅਗਮ ਅਗਮ ਅਸੰਖ ਲੋ, ਅਸੰਖ ਨਾਮ, ਅਸੰਖ ਥਾਮ, ਅਗਮ ਅਗਮ ਅਸੰਖ ਲੋ, ਅਸੰਖ ਕਹੇ ਸਿਰ ਭਾਰ ਹੋਏ। ਕਹਿੰਦੇ ਜੇ ਅਸੰਖ ਵੀ ਕਹਿ ਦਿੱਤਾ ਸਿਰ ਤੇ ਵਜਨ ਵੱਧ ਗਿਆ, ਕਿਉਂਕਿ ਅਸੰਖ ਸੰਖਿਆ ਤੇ ਹੈ ਹੀ ਨਹੀਂ, ਕੀ ਕਹੀਏ। ਪਰ ਆਪ ਹੀ ਕਹਿੰਦੇ ਕੀ ਕਹੀਏ, ਕੁਝ ਕਹਿਣਾ ਪੈਂਦਾ ਹੈ, ਕਿਉਂਕਿ ਅਖਰੀ ਨਾਮ, ਤੇਰਾ ਨਾਮ ਹੀ ਅੱਖਰਾਂ 'ਚ ਹੈ, ਅਖਰੀ ਨਾਮ, ਅਖਰੀ ਸਾਲਾ, ਤੇਰੀ ਸਿਫਤ ਸਲਾਹ ਵਾਸਤੇ ਵੀ ਅੱਖਰ ਵਰਤਣਾ, ਅਖਰੀ ਗਿਆਨ, ਗਿਆਨ ਵੀ ਅੱਖਰਾਂ ਦੁਆਰਾ, ਅਖਰੀ ਗਿਆਨ ਗੀਤ ਗੁਣਗਾ, ਤੇਰੇ ਗੁਣ ਗਾਣੇ ਨੂੰ ਵੀ ਅੱਖਰਾਂ ਵਿੱਚ, ਅਖਰੀ ਲਿਖਣ ਬੋਲਣ ਬਾਣ, ਬਾਣੀ ਲਿਖਣੀ ਵੀ ਅੱਖਰਾਂ ਵਿੱਚ, ਬੋਲਣੀ ਵੀ ਅੱਖਰਾਂ ਵਿੱਚ, ਅਖਰੀ ਲਿਖਣ ਬੋਲਣ ਬਾਣ, ਅੱਖਰਾਂ ਸਿਰ ਸੰਜੋਗ ਖਾਨ। ਇਹ ਸੰਜੋਗ ਅੱਖਰਾਂ ਨੂੰ ਬਣਿਆ, ਤੇਰਾ ਵਖਿਆਨ ਕਰ ਰਹੇ ਨੇ ਜਿਹਨੇ ਲਿਖਿਆ ਤਿਸ ਗਿਆਨ। ਕਿਤਨੀ ਨਿਮਰਤਾ ਗੁਰੂ ਨਾਨਕ ਦੀ, ਕਹਿੰਦੇ ਨੇ ਮੇਰੇ ਸਿਰ ਵਡਿਆਈ ਨਹੀਂ ਹੈ, ਇਹ ਅੱਖਰਾਂ ਸਿਰ ਵਡਿਆਈ ਗੁਰੂ ਨੇ ਬਖਸ਼ਿਸ਼ ਦਿੱਤੀ।